हाँ जी, गुड मॉर्निंग स्टूडेंट्स। सो अज दे लेक्चर दे विच असी एक टॉपिक साडा फर्स्ट चैप्टर दे विच रह गया सीगा जिहदा नाम हैगा आ कंपोनेंट्स ऑफ इकोसिस्टम। ठीक है जी, इकोसिस्टम की हुंदा है ते ओहदे केड़े कंपोनेंट्स हैगे आ, आपां उहनां दी क्लासीफिकेशनस करनी है। सो देखे जावे तां इकोसिस्टम दे विच मेन दो तरह दे कंपोनेंट हुंदे आ, बायोटिक कंपोनेंट एंड बायोटिक कंपोनेंट। ठीक है जी, सो आ तुसीं देख सकदे आ दिस इज अ बायोटिक कंपोनेंट एंड दिस इज बायोटिक कंपोनेंट। सो अ बायोटिक कंपोनेंट्स केड़े हुंदे आ, उहनां दे विच अगे तीन क्लासीफिकेशनस ने, फिजिकल फैक्टर, इनऑर्गेनिक फैक्टर, ऑर्गेनिक फैक्टर। ठीक है, सो बेसिकली याद रखना अबायोटिक कंपोनेंट्स वो होंगे आ जिन्हां दे विच कोई लाइफ नहीं होंगी। ठीक है, लाइक रेन, लाइट, विंड, टेम्परेचर, सॉयल, टोपोग्राफी, वाटर, मिनरल गैसेस, कार्बोहाइड्रेट, प्रोटीन एक्सेट्रा। सो ये वो कंपोनेंट्स ने जिन्हां दे कोई लाइफ नहीं होंगी बट ये लाइफ नू सपोर्ट करते हैं। ठीक है, सो ये सारे कंपोनेंट्स नू आपां कहिंदे आ अबायोटिक कंपोनेंट्स। ठीक है, ये भी एक इकोसिस्टम का हिस्सा है। इकोसिस्टम दे विच बोथ बायोटिक एंड अबायोटिक कंपोनेंट होंगे आ, दोनों दे आपस दे विच जो रिलेशनशिप आ उस दी स्टडी नू ही आपां इकोसिस्टम कहिंदे आ। दोनों दे रिलेशनशिप दे नाल ही एक इकोसिस्टम डिवेलप हुंदा है। सो अबायोटिक कंपोनेंट्स क्लियर हो गए, रेन, लाइट, विंड, टेम्परेचर एक्सेट्रा, वाटर एक्सेट्रा। सो बायोटिक कंपोनेंट्स केड़े हुंदे ने? बायोटिक कंपोनेंट्स होंदे ने जिन्हां दे विच कोई ना कोई लाइफ हैगी है। ठीक है, जिहड़ी जिंदा चीजां हैगियां उह बायोटिक कंपोनेंट्स हुंदे आ। उहनां दी अग्गे तीन मेन क्लासीफिकेशनस आ, प्रोड्यूसर्स और ऑटोट्रॉफस, कंज्यूमर्स और हिटरोट्रॉफस, एंड डीकंपोजर और सेट्रोस्ट्रॉफस। ठीक है, सो मेन तीन चीजां याद रखनियां। बायोटिक कंपोनेंट नूं जदों आपां क्लासीफाई करना होवे तीन तरीके नाल क्लासीफाई कर सकदे हां, प्रोड्यूसर, कंज्यूमर्स एंड डीकंपोजर। ठीक है, प्रोड्यूसर, कंज्यूमर एंड डीकंपोजर। हुण प्रोड्यूसर जिस तरह नाम तो ही क्लियर आ, ओह चीज़ होएगी जो कोई चीज़ प्रोड्यूस हो रही है, जो चीज़ प्रोड्यूस करती पई है। ठीक है, सो व्हाट इज प्रोड्यूसर? विद इन एन इकोसिस्टम ऑर्गेनिजम्स दैट मेक फूड बाय फोटोसिंथेसिस आर कॉल्ड प्रोड्यूसर। कुछ इस तरह के ऑर्गेनिजम्स जो फूड बनाते हैं किहदी हैल्प नाल, फोटोसिंथेसिस की हैल्प दे नाल, उन्हां नूं आपां कहिंदे आ प्रोड्यूसर। ठीक है जी, सो सब तो वड्डा प्रोड्यूसर कौन आ? प्लांट्स। ठीक है, सो अगर आपां एक इकोसिस्टम दे विच गल करिए तां प्रोड्यूसर कौन ने? जिहड़े साडे प्लांट्स ने। ठीक है, वेजिटेशंस ने। सो सिंपल याद रखना प्रोड्यूसर्स की डेफिनेशन की है। प्रोड्यूसर्स हैगे आ ऑर्गेनिजम्स दैट मेक फूड बाय फोटोसिंथेसिस। फोटोसिंथेसिस प्रोसैस की है जिहदे नाल जिहड़ा सन की लाइट आ वो यूज हुंदी आ फूड बनाने के लिए। आपां एनर्जी नू यूज करते हैं, सन की एनर्जी नू। ठीक है, उस प्रोसैस नू कहिंदे आ फोटोसिंथेसिस। सारिया ने 9th-10th च पढ़िया होना है। सो जिहड़े साडे प्लांट्स हैगे आ दैट आर प्रोड्यूसर्स ऑफ इकोसिस्टम। ठीक है जी, विद इन इकोसिस्टम ऑर्गेनिजम दैट मेक फूड बाय फोटोसिंथेसिस आर कॉल्ड प्रोड्यूसर्स। दे प्रोड्यूस फूड देमसेल्फ। फॉर एग्जाम्पल, ग्रीन प्लांट प्रोड्यूस्ड फूड बाय फोटोसिंथेसिस एक्सेट्रा। क्लियर? उस तो बाद सेकेंड कैटागरी आ जाती है कंज्यूमर्स की। ठीक है, प्रोड्यूसर्स हो गए जिन्होंने फूड नू प्रोड्यूस कर दिता। उस तो बाद कंज्यूमर्स की ने, कंज्यूमर्स ने जो कंज्यूम कर रहा उस फूड नू कंज्यूम कर रहा, दैट आर कंज्यूमर्स, जिन्होंने आप हिटरोट्रॉफस भी कहने। सो व्हाट कंज्यूमर्स की डेफिनेशन की है? दीज ऑर्गेनिजम्स गेट देयर फूड बाय फीडिंग ऑन अदर ऑर्गेनिजम्स। कंज्यूमर्स दैट फीड डायरेक्टली ऑन द प्रोड्यूसर्स आर कॉल्ड प्राइमरी कंज्यूमर। प्राइमरी कंज्यूमर्स आर द फूड फॉर द सेकेंडरी कंज्यूमर्स दैट इंक्लूड एनिमल्स, फंगी, बैक्टीरिया एक्सेट्रा। ठीक है जी, सो जिहड़े कंज्यूमर्स आ उहनां दी अग्गे क्लासीफिकेशनस ने। ठीक है, ये क्वेश्चन कई बार आ जाता है कि हर्बीवोर्स दी डेफिनेशन।
ਠੀਕ ਹੈ, ਓਮਨੀਵੋਰਸ ਕੀ ਹੁੰਦੇ ਨੇ, ਹਰਬੀਵੋਰਸ ਕੀ ਹੁੰਦੇ ਨੇ, ਇਹ ਸਾਰੀਆਂ ਕੰਜ਼ਿਊਮਰ ਦੀਆਂ ਡੈਫੀਨੇਸ਼ਨਸ ਨੇ, ਉਹਨਾਂ ਦੀ ਟਾਈਪਸ ਨੇ, ਠੀਕ ਹੈ ਜੀ। ਸੋ ਸਭ ਤੋਂ ਪਹਿਲੀ ਟਾਈਪ ਕਿਹੜੀ ਆ? ਹਰਬੀਵੋਰਸ। ਪਹਿਲੀ ਗੱਲ ਯਾਦ ਰੱਖਣੀ, ਕੰਜ਼ਿਊਮਰਸ ਆ ਜਿਹੜੇ ਫੂਡ ਨੂੰ ਖਾ ਰਹੇ ਆ, ਹੁਣ ਉਹਨਾਂ ਦੀਆਂ ਅੱਗੇ ਟਾਈਪਸ ਆ, ਕਿਹੜੀਆਂ ਟਾਈਪਸ ਆ? ਸਭ ਤੋਂ ਪਹਿਲੀ ਹੈਗੀ ਹਰਬੀਵੋਰਸ। ਦੀਜ਼ ਆਰ ਐਨੀਮਲਸ ਦੈਟ ਈਟ ਮੇਨਲੀ ਪਲਾਂਟਸ। ਦੀਜ਼ ਇਨਕਲੂਡ ਲੀਵ, ਗਰਾਸ, ਫਲਾਵਰ, ਸੀਡ, ਰੂਟਸ, ਫਰੂਟ, ਬਾਰਕ, ਪੋਲਨ ਐਂਡ ਮਚ ਮੋਰ। ਸਮ ਹਰਬੀਵੋਰਸ ਆਰ ਡੀਅਰ, ਹੋਰਸ, ਰੈਬਿਟ, ਕਾਓ, ਬੀਸ, ਸ਼ੀਪ, ਗਰਾਸ ਹੋਪਰਸ। ਸੋ ਕੁਛ ਇਸ ਤਰ੍ਹਾਂ ਦੇ ਐਨੀਮਲਸ ਜਾਂ ਇਸ ਤਰ੍ਹਾਂ ਦੇ ਲਿਵਿੰਗ ਔਰਗੈਨਿਜ਼ਮਸ ਜੋ ਕੀ ਕਰ ਰਹੇ ਆ, ਪਲਾਂਟਸ ਨੂੰ ਖਾਂਦੇ ਆ, ਪਲਾਂਟਸ ਦੇ ਪੱਤਿਆਂ ਨੂੰ ਖਾਂਦੇ ਆ, ਉਹਨਾਂ ਦੇ ਬੀਜ ਜਾਂ ਉਹਨਾਂ ਦੇ ਸੀਡਸ ਨੂੰ ਖਾਂਦੇ ਆ, ਉਹਨਾਂ ਨੂੰ ਆਪਾਂ ਕਹਿੰਦੇ ਆ ਹਰਬੀਵੋਰਸ। ਫੋਰ ਐਗਜ਼ਾਮਪਲ, ਬੱਕਰੀ ਹੋ ਗਈ ਤੁਹਾਡਾ, ਰੈਬਿਟ ਹੋ ਗਿਆ, ਕਾਓਜ਼ ਹੋ ਗਈਆਂ, ਹੋਰਸ ਹੋ ਗਿਆ, ਜੋ ਸਿਰਫ ਪਲਾਂਟ ਖਾਂਦੇ, ਯਾਨੀ ਕਿ ਸਿੰਪਲ ਆਪਾਂ ਕਹਿ ਰਹੀਏ ਜਿਹੜੇ ਚੀਜ਼ਾਂ ਨੈਚੁਰਲ ਪ੍ਰੋਡਕਟਸ ਖਾਂਦੀਆਂ, ਲਾਈਕ ਕੋਈ ਫਰੂਟ ਹੋ ਗਿਆ, ਟ੍ਰੀਜ਼ ਦੇ ਪੱਤੇ ਹੋ ਗਏ, ਸੀਡਸ ਹੋ ਗਏ, ਉਹਨਾਂ ਨੂੰ ਕਹਿੰਦੇ ਆ ਹਰਬੀਵੋਰਸ। ਕਲੀਅਰ? ਇਹ ਹੁੰਦੇ ਆ ਤੁਹਾਡੇ ਪ੍ਰਾਇਮਰੀ ਕੰਜ਼ਿਊਮਰ ਜੋ ਡਾਇਰੈਕਟਲੀ ਪਲਾਂਟਸ ਨੂੰ ਖਾਂਦੇ ਆ, ਠੀਕ ਹੈ ਜੀ, ਹਰਬੀਵੋਰਸ। ਸੈਕਿੰਡ ਆਉਂਦੇ ਆ ਸੈਕੰਡਰੀ ਕੰਜ਼ਿਊਮਰਸ, ਇਹਨਾਂ ਨੂੰ ਕਹਿੰਦੇ ਆ ਕਾਰਨੀਵੋਰਸ। ਦੇ ਈਟ ਓਨਲੀ ਐਨੀਮਲਸ ਇਫ ਦ ਐਨੀਮਲ ਮਸਟ ਬੀ ਕਿਲਡ ਬਿਫੋਰ ਇਟ ਇਜ਼ ਈਟਨ, ਦ ਸੈਕੰਡਰੀ ਕੰਜ਼ਿਊਮਰ ਇਜ਼ ਨੋਨ ਐਸ ਪ੍ਰੀਡੇਟਰ। ਹਾਊਐਵਰ ਸਮਟਾਈਮਸ ਐਨੀਮਲ ਡਜ਼ ਨੋਟ ਹੈਵ ਟੂ ਬੀ ਕਿਲਡ ਈਟਨ, ਠੀਕ ਹੈ ਜੀ। ਓਮਨੀਵਰਸ ਕਿਹੜੇ ਹੁੰਦੇ ਆ? ਦੋਜ਼ ਈਟ ਬੋਥ ਪਲਾਂਟ ਐਂਡ ਐਨੀਮਲਸ, ਠੀਕ ਹੈ। ਕਾਰਨੀਵਰਸ ਕਿਹੜੇ ਹੁੰਦੇ ਆ? ਕਾਰਨੀਵਰਸ ਹੁੰਦੇ ਆ ਜਿਹੜੇ ਸਿਰਫ ਐਨੀਮਲਸ ਨੂੰ ਹੀ ਖਾਂਦੇ ਆ, ਲਾਈਕ ਲਾਇਨ, ਠੀਕ ਹੈ। ਇੱਕ ਸਭ ਤੋਂ ਵੱਡੀ ਐਗਜ਼ਾਮਪਲ ਆ ਇਹ ਕਾਰਨੀਵਰਸ ਦੀ, ਠੀਕ ਹੈ। ਕਾਰਨੀਵਰਸ ਦੀ ਡੈਫੀਨੇਸ਼ਨ ਜੋ ਸਿਰਫ ਦੂਸਰੇ ਐਨੀਮਲਸ ਨੂੰ ਹੀ ਖਾਂਦੇ, ਯਾਨੀ ਕਿ ਸਿਰਫ ਮੀਟ ਹੀ ਖਾਂਦੇ ਆ, ਉਹਨਾਂ ਨੂੰ ਕਹਿੰਦੇ ਆ ਕਾਰਨੀਵਰਸ। ਓਮਨੀਵਰਸ ਜਿਹੜੇ ਦੇ ਈਟ ਬੋਥ ਪਲਾਂਟ ਐਂਡ ਐਨੀਮਲ, ਲਾਈਕ ਆਪਾਂ ਇਹ ਇੱਕ ਮੈਨ ਦੀ ਗੱਲ ਕਰ ਲਈਏ ਜਿਹੜਾ ਮੀਟ ਵੀ ਖਾਂਦਾ ਹੈ ਅਤੇ ਫੂਡ ਵੀ ਖਾਂਦਾ ਹੈ, ਦੈਟ ਆਰ ਓਮਨੀਵਰਸ, ਠੀਕ ਹੈ ਜੀ। ਕਲੀਅਰ ਹੋ ਗਿਆ? ਨੈਕਸਟ ਆਉਂਦੀ ਹੈ ਇੱਕ ਕੈਟਾਗਰੀ ਜਿਹੜੀ ਹੈ ਡੀਕੰਪੋਜ਼ਰ ਦੀ, ਠੀਕ ਹੈ, ਡੀਕੰਪੋਜ਼ਰ ਦੀ, ਜਿਹਨਾਂ ਨੂੰ ਸੈਟਰੋਟ੍ਰੋਫਸ ਵੀ ਕਹਿੰਦੇ ਆ। ਡੀਕੰਪੋਜ਼ਰਸ ਕੀ ਹੁੰਦੇ ਆ? ਮੋਸਟਲੀ ਸਰਟਨ ਟਾਈਪ ਆਫ ਬੈਕਟੀਰੀਆ ਐਂਡ ਫੰਗੀਜ਼ ਆਰ ਸਪੈਸ਼ਲਾਈਜ਼ਡ ਕੰਜ਼ਿਊਮਰ ਦੈਟ ਰੀਸਾਈਕਲ ਔਰਗੈਨਿਕ ਮੈਟਰ ਇਨ ਦੀ ਈਕੋਸਿਸਟਮ। ਦੇ ਡੂ ਨੋਟ ਦੇ ਡੂ ਦਿਸ ਬਾਈ ਬ੍ਰੇਕਿੰਗ ਡਾਊਨ ਬਾਇਓਡੀਗਰੇਬਲ ਡੀਗਰੇਡੇਬਲ ਡੈਡ ਔਰਗੈਨਿਕ ਮਟੀਰੀਅਲ ਟੂ ਗੈਟ ਨਿਊਟ੍ਰੀਸ਼ਨ ਐਂਡ ਰਿਲੀਜ਼ਿੰਗ ਦੀ ਰਿਜ਼ਲਟਿੰਗ ਸਿਮਲਰ ਇਨਔਰਗੈਨਿਕ ਕੰਪਾਊਂਡ ਇਨ ਟੂ ਦੀ ਸੋਇਲ ਐਂਡ ਵਾਟਰ ਵੇਅਰ ਦੇ ਕੈਨ ਬੀ ਟੇਕਨ ਅਪ ਐਜ ਨਿਊਟ੍ਰੀਸ਼ਨ ਬਾਈ ਪ੍ਰੋਡਿਊਸਰਸ। ਸੋ ਡੀਕੰਪੋਜ਼ਰਸ ਕਿਹੜੇ ਹੁੰਦੇ ਆ? ਡੀਕੰਪੋਜ਼ਰਸ ਹੁੰਦੇ ਆ ਜਿਹੜੇ ਕਿ ਜਿਹੜੇ ਔਰਗੈਨਿਕ ਮਟੀਰੀਅਲ ਆ ਜਾਂ ਇਨਔਰਗੈਨਿਕ ਮਟੀਰੀਅਲ ਆ ਉਹਨੂੰ ਬ੍ਰੇਕ ਕਰਕੇ ਉਹਨੂੰ ਬਾਇਓਡੀਗਰੇਡੇਬਲ ਮਟੀਰੀਅਲ 'ਚ ਕਨਵਰਟ ਕਰ ਦਿੰਦੇ ਆ, ਠੀਕ ਹੈ ਜੀ। ਉਹਨਾਂ ਨੂੰ ਆਪਾਂ ਕਹਿੰਦੇ ਹਾਂ ਡੀਕੰਪੋਜ਼ਰਸ। ਦੀਜ਼ ਆਰ ਪਾਰਟ ਆਫ ਈਕੋਸਿਸਟਮ ਐਸ ਦੇ ਬ੍ਰੇਕ ਕੰਪਲੈਕਸ ਔਰਗੈਨਿਕ ਕੰਪਾਊਂਡ ਇਨ ਟੂ ਸਿੰਪਲ ਇਨਔਰਗੈਨਿਕ ਸਬਸਟਾਂਸਿਸ, ਦਸ ਮੇਕਿੰਗ ਦੈਮ ਸੈਲਫ ਅਵੇਲੇਬਲ ਟੂ ਬੀ ਰਿਊਲਾਈਜ਼ਡ ਬਾਈ ਪ੍ਰੋਡਿਊਸਰ ਫੋਰ ਦੀ ਸਿੰਥਸਿਸ ਆਫ ਫੂਡ ਮਟੀਰੀਅਲ, ਠੀਕ ਹੈ ਜੀ। ਇਹਨਾਂ ਦੇ ਵਿੱਚ ਡੀਕੰਪੋਜ਼ਰ ਦੇ ਵਿੱਚ ਆਉਣੇ ਆ ਜੋ ਡੈਡ ਐਨੀਮਲਸ ਨੂੰ ਖਾਂਦੇ ਆ, ਠੀਕ ਹੈ ਜੀ, ਉਹਨਾਂ ਨੂੰ ਬਾਇਓਡੀਗਰੇਡੇਬਲ ਪ੍ਰੋਡਕਟਸ ਦੇ ਵਿੱਚ ਕਨਵਰਟ ਕਰ ਦਿੰਦੇ ਆ, ਲਾਈਕ ਜਿੰਨੇ ਵੀ ਸਭ ਤੋਂ ਵੱਡੀ ਐਗਜ਼ਾਮਪਲ ਆ ਇਹਦੀ ਗੰਡੋਏ, ਕੈਂਚੂਏ ਜਿਹਨਾਂ ਨੂੰ ਕਹਿੰਦੇ ਆ ਆਪਾਂ, ਠੀਕ ਹੈ, ਵਾਰਮ ਹੋਲਸ, ਉਹ ਇੱਕ ਡੀਕੰਪੋਜ਼ਰਸ ਆ ਜਿਹੜੇ ਕਿ ਡੈਡ ਸੈਲਸ ਨੂੰ ਖਾ ਕੇ ਉਹਨਾਂ ਨੂੰ ਡੀਕੰਪੋਜ਼ ਕਰ ਦਿੰਦੇ ਆ। ਕਲੀਅਰ ਜੀ? ਸੋ ਯਾਦ ਰੱਖਣਾ ਆ ਬਾਇਓਟਿਕ ਕੰਪੋਨੈਂਟਸ ਤਿੰਨ ਮੇਨ ਕੈਟਾਗਰੀਜ਼ ਨੇ, ਪ੍ਰੋਡਿਊਸਰਸ, ਕੰਜ਼ਿਊਮਰਸ, ਡੀਕੰਪੋਜ਼ਰਸ, ਠੀਕ ਹੈ। ਪ੍ਰੋਡਿਊਸਰਸ ਹੁੰਦੇ ਆ ਜਿਹੜੇ ਫੋਟੋਸਿੰਥੇਸਿਸ ਦੀ ਹੈਲਪ ਦੇ ਨਾਲ ਫੂਡ ਨੂੰ ਪ੍ਰੋਡਿਊਸ ਕਰਦੇ ਆ, ਕੰਜ਼ਿਊਮਰਸ ਹੁੰਦੇ ਆ ਜਿਹੜੇ ਉਸ ਫੂਡ ਨੂੰ ਖਾਂਦੇ ਆ, ਠੀਕ ਹੈ। ਹੁਣ ਕੰਜ਼ਿਊਮਰਸ ਅੱਗੇ ਤਿੰਨ ਤਰ੍ਹਾਂ ਦੇ ਹੁੰਦੇ ਆ, ਹਰਬੀਵੋਰਸ ਜਿਹੜੇ ਸਿਰਫ ਪਲਾਂਟ ਖਾਂਦੇ ਆ, ਜਿਹੜੇ ਚੀਜ਼ਾਂ ਐਨੀਮਲਸ ਬਰਡ ਸਿਰਫ ਪਲਾਂਟਸ ਖਾਂਦੇ ਆ, ਫਰੂਟ ਖਾਂਦੇ ਆ ਜਾਂ ਸੀਡਸ ਖਾਂਦੇ ਆ, ਉਹ ਹੋ ਗਏ ਤੁਹਾਡੇ ਹਰਬੀਵੋਰਸ। ਸੈਕਿੰਡ ਆ ਗਿਆ ਕਾਰਨੀਵੋਰਸ ਜਿਹੜੇ ਸਿਰਫ ਮੀਟ ਖਾਂਦੇ ਆ,
ਥਰਡ ਹੋ ਗਏ ਓਮਨੀਵਰਸ ਜਿਹੜੇ ਬੋਥ ਪਲਾਂਟ ਐਂਡ ਐਨੀਮਲਸ ਨੂੰ ਖਾਂਦੇ ਆ, ਮੀਟ ਨੂੰ ਖਾਂਦੇ ਆ। ਥਰਡ ਕੈਟਾਗਰੀ ਆ ਗਈ ਤੁਹਾਡੀ ਡੀਕੰਪੋਜ਼ਰ, ਠੀਕ ਹੈ ਜੀ। ਸੋ ਇਹ ਯਾਦ ਰੱਖ ਲੈਣੀ ਹੈ ਤਿੰਨੋਂ ਚੀਜ਼ਾਂ, ਤੁਹਾਡੇ ਫਾਈਨਲ ਐਮਐਸਟੀ ਦੇ ਵਿੱਚ ਇਹ ਸਾਰੇ ਕੁਐਸਚਨਸ ਆ ਸਕਦੇ ਨੇ। ਸੋ ਐਮਐਸਟੀ ਦੇ ਵਿੱਚ ਆਪਣਾ ਜਿੰਨਾ ਵੀ ਸਿਲੇਬਸ ਹੋ ਗਿਆ ਅੱਜ ਤੱਕ, ਇਹ ਸਾਰਾ ਹੀ ਕੰਪਲੀਟ ਆਵੇਗਾ, ਠੀਕ ਹੈ। ਓਬਜੈਕਟਿਵ ਟਾਈਪ ਕੁਐਸਚਨ ਆਣਗੇ, ਇੱਕ ਕੁਐਸਚਨ ਹੋਏਗਾ, ਉਹਦੀਆਂ ਚਾਰ ਆਪਸ਼ਨਸ ਤੁਹਾਨੂੰ ਦਿੱਤੀਆਂ ਹੋਣਗੀਆਂ, ਤੁਸੀਂ ਇੱਕ ਕੋਈ ਆਨਸਰ ਦੇਣੀ ਹੈ ਸਹੀ, ਠੀਕ ਹੈ। ਸੋ ਓਬਜੈਕਟਿਵ ਟਾਈਪ ਪੇਪਰ ਹੋਏਗਾ, ਜਿੰਨਾ ਅੱਜ ਤੱਕ ਆਪਾਂ ਸਿਲੇਬਸ ਕਰ ਲਿਆ ਇਹ ਸਾਰਾ ਹੀ ਤੁਹਾਡਾ ਐਮਐਸਟੀ ਦੇ ਵਿੱਚ ਕੰਪਲੀਟ ਆਵੇਗਾ।